ਹੈਲੀਫੈਕਸ ਦੀ ਜੰਗਲੀ ਅੱਗ ਦਰਜਨਾਂ ਘਰਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ, ਜਿਸ ਕਾਰਨ ਤੇਜ਼ ਹਵਾਵਾਂ ਕਾਰਨ ਇਹ ਅੱਗ ਹਰ ਇਲਾਕੇ 'ਚ ਫੈਲ ਰਹੀ ਹੈ। 14,000 ਦੇ ਕਰੀਬ ਲੋਕਾਂ ਨੂੰ ਆਪਣੇ ਘਰ ਛੱਡਣੇ ਪਏ ਨੇ ਤੇ ਮਦਦ ਲਈ ਹੋਰ ਟੀਮਾਂ ਹੈਲੀਫੈਕਸ ਡਾਊਨਟਾਊਨ 'ਚ ਪਹੁੰਚ ਰਹੀਆਂ ਨੇ। ਹਾਲਾਂਕਿ ਮੀਂਹ ਪੈਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਜੇ ਮੀਂਹ ਨਾ ਪਿਆ ਤਾਂ ਇਸ ਅੱਗ ਤੇ ਕਾਬੂ ਪਾਉਣਾ ਮੁਸ਼ਕਲ ਹੋ ਸਕਦਾ ਹੈ। ਜੰਗਲੀ ਅੱਗ ਜਿਸ ਨੇ ਉਪਨਗਰੀ ਹੈਲੀਫੈਕਸ ਵਿੱਚ ਦਰਜਨਾਂ ਘਰਾਂ ਨੂੰ ਨੁਕਸਾਨ ਪਹੁੰਚਾਇਆ ਜਾਂ ਤਬਾਹ ਕਰ ਦਿੱਤਾ ਹੈ। ਤੇਜ਼ ਹਵਾਵਾਂ ਤੇ ਖੁਸ਼ਕ ਸਥਿਤੀਆਂ ਕਾਰਨ ਅਜੇ ਵੀ ਕਾਬੂ ਤੋਂ ਬਾਹਰ ਅੱਗ ਦੱਸੀ ਜਾ ਰਹੀ ਹੈ। ਹੈਲੀਫੈਕਸ ਦੇ ਡਿਪਟੀ ਫਾਇਰ ਚੀਫ ਡੇਵਿਡ ਮੈਲਡੋਰਮ ਨੇ ਕਿਹਾ ਹੈ ਕਿ ਟੈਂਟਾਲੋਨ ਵਿੱਚ ਐਤਵਾਰ ਦੁਪਹਿਰ ਨੂੰ ਤੇਜ਼ੀ ਨਾਲ ਫੈਲ ਰਹੀ ਅੱਗ ਤੋਂ ਬਾਅਦ ਅੰਦਾਜ਼ਨ 14,000 ਲੋਕਾਂ ਨੂੰ ਆਪਣੇ ਘਰ ਛੱਡਣ ਲਈ ਕਿਹਾ ਗਿਆ ਸੀ। ਉਹਨਾਂ ਪੁਸ਼ਟੀ ਕਰਦਿਆਂ ਕਿਹਾ ਕਿ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਰਿਪੋਰਟ ਨਹੀਂ ਹੈ ਤੇ ਅਜੇ ਤੱਕ ਇਸ ਅੱਗ ਦਾ ਆਕਾਰ ਨਹੀਂ ਪਤਾ ਹੈ। ਮੈਲਡੋਰਮ ਨੇ ਕਿਹਾ ਕਿ ਹਵਾ ਰਾਤੋਂ ਰਾਤ ਆਪਣੀ ਦਿਸ਼ਾ ਬਦਲਦੀ ਹੈ ਤੇ ਹੁਣ ਉੱਤਰ ਤੋਂ ਆ ਰਹੀ ਹੈ, ਜਿਸ ਦਾ ਮਤਲਬ ਹੈ ਕਿ ਅੱਗ ਆਪਣੇ ਆਪ ਵਾਪਸ ਜਾ ਰਹੀ ਹੈ। ਸ਼ਹਿਰ ਦੇ ਬਾਹਰ ਵੱਡੀਆਂ ਉਪ ਡਿਵੀਜ਼ਨਾਂ ਵਿੱਚ ਨਵੀਂ ਅੱਗ ਲੱਗ ਸਕਦੀ ਹੈ। ਇਸ ਦੌਰਾਨ ਜੰਗਲ ਦੇ ਫਾਇਰ ਟੈਕਨੀਸ਼ੀਅਨ ਨੇ ਖੇਤਰ ਤੋਂ ਡਰੋਨ ਫੁਟੇਜ ਦੀ ਜਾਂਚ ਕੀਤੀ ਹੈ। ਜਾਣਕਾਰੀ ਮੁਤਾਬਕ ਅੱਗੇ ਅੱਗ ਹੋਰ ਵੱਧ ਸਕਦੀ ਹੈ ਤੇ ਵਾਪਸ ਵੀ ਮੁੜ ਸਕਦੀ ਹੈ, ਕਿਉਂਕਿ ਇਸ ਇਲਾਕੇ 'ਚ ਬਹੁਤ ਸਾਰਾ ਸੜਿਆ ਹੋਇਆ ਤੇਲ ਹੈ ਜੋ ਕਿ ਅੱਗ ਨੂੰ ਦੁਬਾਰਾ ਭਖਾ ਸਕਦਾ ਹੈ। ਉਹਨਾਂ ਕਿਹਾ ਕਿ ਜੇ ਮੀਂਹ ਨਾ ਪਿਆ ਤਾਂ ਅੱਗ ਉੱਤੇ ਕਾਬੂ ਪਾਉਣਾ ਮੁਸ਼ਕਲ ਹੋ ਸਕਦਾ ਹੈ। ਇਸੇ ਲਈ ਸਥਾਨਕ ਵਾਸੀਆਂ ਨੂੰ ਘੱਟੋ ਘੱਟ ਆਪਣੇ ਘਰਾਂ ਤੋਂ ਬਾਹਰ ਰਹਿਣ ਦੇ ਲਈ ਤਿਆਰ ਰਹਿਣ ਦੇ ਵਾਸਤੇ ਆਖਿਆ ਗਿਆ ਹੈ। ਲਗਭਗ 100 ਫਾਇਰ ਫਾਈਟਰਸ ਅੱਗ ਤੇ ਕਾਬੂ ਪਾਉਣ ਦੇ ਲਈ ਕੰਮ ਕਰ ਰਹੇ ਨੇ। ਕੁਦਰਤੀ ਸਰੋਤ ਵਿਭਾਗ ਦੇ 2 ਹੈਲੀਕਾਪਟਰ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਤੋਂ ਤੇ 2 ਪਾਣੀ ਦੇ ਵੱਡੇ ਫਲੀਟ ਦੇ ਨਾਲ ਪਹੁੰਚ ਰਹੇ ਨੇ। ਮੈਲਡਰਮ ਨੇ ਕਿਹਾ ਹੈ ਕਿ ਰਾਤ ਭਰ ਕੰਮ ਕਰ ਰਹੇ ਫਾਇਰ ਫਾਈਟਰਾਂ ਨੇ ਅੱਗ ਨੂੰ ਨਾਰਥ ਵੱਲ ਫੈਲਣ ਤੋਂ ਰੋਕਣ 'ਚ ਕਾਮਯਾਬੀ ਹਾਸਲ ਕੀਤੀ ਹੈ। 1 ਜੂਨ 2023 ਨੂੰ ਬ੍ਰਿਟਿਸ਼ ਕੋਲੰਬੀਆ ਦੇ ਸਭ ਤੋਂ ਘੱਟ ਤਨਖਾਹ ਤੇ ਕੰਮ ਕਰਨ ਵਾਲੇ ਕਾਮਿਆਂ ਨੂੰ ਤਨਖਾਹ 'ਚ ਵਾਧਾ ਮਿਲੇਗਾ। ਲੇਬਰ ਮਿਨਿਸਟਰ ਦੇ ਅਨਾਉਂਸਮੈਂਟ ਅਨੁਸਾਰ ਹੁਣ ਮਿਨੀਮਮ ਵੇਜਸ $15.65 ਤੋਂ ਵੱਧ ਕੇ $16.75 ਹੋਣਗੀਆਂ ਅਤੇ ਇਸ ਦੇ ਨਾਲ ਹੀ 6.9% ਦਾ ਵਾਧਾ ਮਿਨੀਮਮ ਵੇਜ ਦੇ ਵਿੱਚ ਮਹਿੰਗਾਈ ਦੇ ਮੱਦੇਨਜ਼ਰ ਕੀਤਾ ਗਿਆ ਹੈ। 1 ਜੂਨ 2023 ਤੋਂ BC ਦੇ ਸਾਰੇ ਮਿਨੀਮਮ ਵੇਜ ਵਾਲੇ ਕਾਮਿਆਂ ਨੂੰ ਮਿਨੀਮਮ ਵੇਜ ਪ੍ਰਤੀ ਘੰਟਾ $15.65 ਤੋਂ ਵੱਧ ਕੇ $16.75 ਪ੍ਰਾਪਤ ਹੋਏਗੀ। 1 ਜੂਨ 2023 ਨੂੰ ਮਿਨੀਮਮ ਵੇਜ ਦੀਆਂ ਦਰਾਂ 'ਚ ਹੋਣ ਵਾਲਾ 6.9% ਦੀ ਵਾਧਾ ਰੈਜ਼ੀਡੈਂਟ ਕੇਅਰ ਟੇਕਰਾਂ, ਰਹਿਸ਼ੀ ਇਮਾਰਤਾਂ ਦੀ ਸਾਂਭ ਸੰਭਾਲ ਕਰਨ ਵਾਲੇ ਵਿਅਕਤੀ, ਲਿਵ ਇਨ ਹੋਮ ਸਪੋਰਟ ਵਰਕਰਾਂ, ਬਜ਼ੁਰਗਾਂ, ਅਪੰਗਤਾ ਵਾਲੇ ਵਿਅਕਤੀਆਂ ਨੂੰ ਨਿੱਜੀ ਸੰਭਾਲ ਤੇ ਸਾਥ ਦੇਣ ਵਾਲੇ ਵਰਕ ਤੇ ਲਿਵ ਇਨ ਕੈਂਪ ਲੀਡਰਾਂ, ਗਰਮੀਆਂ ਜਾਂ ਮੌਸਮੀ ਕੈਂਪ ਵਿਖੇ ਲਿਵ ਇਨ ਆਧਾਰ ਤੇ ਰਹਿੰਦੇ ਹੋਏ ਜੋ ਵਿਅਕਤੀ ਕੈਂਪਰਾਂ ਨੂੰ ਹਦਾਇਤਾਂ ਤੇ ਕਾਉਂਸਲ ਪ੍ਰਦਾਨ ਕਰਦੇ ਨੇ, ਉਹਨਾਂ ਤੇ ਲਾਗੂ ਹੁੰਦਾ ਹੈ। ਇਹ ਵਾਧਾ ਲਗਭਗ 1,50,000 ਕਾਮਿਆਂ ਨੂੰ ਵਧੀਆ ਢੰਗ ਦੇ ਨਾਲ ਪ੍ਰਭਾਵਿਤ ਕਰੇਗਾ ਜੋ ਪ੍ਰਤੀ ਘੰਟਾ $16.75 ਕਮਾਉਣਗੇ। ਇੰਪਲੋਇਮੈਂਟ ਸਟੈਂਡਰਡ ਰੈਗੂਲੇਸ਼ਨ ਵਿੱਚ ਸ਼ਾਮਿਲ 15 ਫਸਲਾਂ ਦੀ ਹੱਥੀਂ ਵਾਢੀ ਲਈ ਪੀਸ ਰੇਟ 1 ਜਨਵਰੀ 2024 ਤੋਂ ਉਸੇ ਫੀਸਦੀ ਨਾਲ ਵਧਣਗੇ। ਸਰਕਾਰ ਨੇ ਕਾਮਿਆਂ ਨੂੰ ਭਰੋਸਾ ਤੇ ਕਾਰੋਬਾਰਾਂ ਨੂੰ ਭਵਿੱਖ ਵਿੱਚ ਅਨੁਮਾਨ ਲਗਾਉਣ ਦੇ ਸਮਰੱਥ ਬਣਾਉਣ ਲਈ ਮਿਨੀਮਮ ਵੇਜ ਵਿੱਚ ਵਿਵਸਥਿਤ ਹੌਲੀ ਵਾਧਾ ਕੀਤਾ ਹੈ। ਇਹ ਦੂਜਾ ਸਾਲ ਹੈ ਜਦੋਂ ਇੱਕ ਵਿਵਸਥਾ ਮਿਨੀਮਮ ਵੇਜ ਨੂੰ ਮਹਿੰਗਾਈ ਦੇ ਮੁਤਾਬਕ ਰੱਖਣ ਦੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਦੱਸ ਦਈਏ ਕਿ ਕੈਨੇਡਾ ਸਰਕਾਰ ਨੇ 1 ਅਪ੍ਰੈਲ 2023 ਨੂੰ ਫੈਡਰਲ ਤੌਰ ਤੇ ਨਿਯਮਿਤ ਕਾਮਿਆਂ ਦੀ ਮਿਨੀਮਮ ਵੇਜ $15.55 ਤੋਂ ਵਧਾ ਕੇ $16.65 ਕਰਨ ਦਾ ਐਲਾਨ ਕੀਤਾ ਸੀ। ਅਲਬਰਟਾ ਤੇ ਨੂਨਾਵਟ ਨੂੰ ਛੱਡ ਕੇ ਕੈਨੇਡਾ ਵਿੱਚ ਜ਼ਿਆਦਾਤਰ ਅਧਿਕਾਰ ਖੇਤਰ ਆਪਣੀ ਮਿਨੀਮਮ ਵੇਜ ਵਿੱਚ ਵਾਧਾ ਕਰ ਰਹੇ ਨੇ। 2022 'ਚ BC ਨੇ ਮਿਨੀਮਮ ਵੇਜ ਵਿੱਚ 2.8% ਦਾ ਵਾਧਾ ਕੀਤਾ ਸੀ, ਜੋ ਕਿ 2021 ਵਿੱਚ ਸੂਬੇ 'ਚ ਰਹਿਣ ਸਹਿਣ ਦੇ ਖਰਚਿਆਂ 'ਚ ਦੇ ਮੁਤਾਬਕ ਵਾਧਾ ਸੀ। ਘੱਟੋ ਘੱਟ ਹੋਰ ਅਧਿਕਾਰ ਖੇਤਰ ਆਪਣੀ ਮਿਨੀਮਮ ਵੇਜ ਨੂੰ ਕੰਜ਼ਿਊਮਰ ਪ੍ਰਾਈਸ ਇੰਡੈਕਸ ਵਿੱਚ ਹੋਈਆਂ ਸਾਲਾਨਾ ਤਬਦੀਲੀਆਂ ਦੇ ਆਧਾਰ ਤੇ ਤੈਅ ਕਰਦੇ ਨੇ। 2017 ਤੋਂ ਪਹਿਲਾਂ BC ਦੇਸ਼ ਵਿੱਚ ਸਭ ਤੋਂ ਘੱਟ ਮਿਨੀਮਮ ਵੇਜ ਦੇਣ ਵਾਲਾ ਸੂਬਾ ਸੀ, ਪਰ ਇਸ ਸਮੇਂ BC ਸਭ ਤੋਂ ਜ਼ਿਆਦਾ ਮਿਨੀਮਮ ਵੇਜ ਦੇਣ ਵਾਲਾ ਸੂਬਾ ਬਣ ਰਿਹਾ ਹੈ। ਕੀ ਸੱਚਮੁੱਚ ਕੈਨੇਡਾ ਵਿੱਚ ਕਾਮਿਆਂ ਦੀ ਘਾਟ ਹੈ? ਸਟੈਟਕੈਨ ਵੱਲੋਂ ਮਜ਼ਦੂਰਾਂ ਦੀ ਘਾਟ ਦੇ ਦਾਅਵੇ ਫਿਲਹਾਲ ਕੁਝ ਧੁੰਦਲੇ ਨਜ਼ਰ ਆ ਰਹੇ ਨੇ, ਕਿਉਂਕਿ ਜੋ ਨਵੀਂ ਰਿਪੋਰਟ ਸਾਹਮਣੇ ਆਈ ਹੈ ਉਸ ਮੁਤਾਬਕ ਕੈਨੇਡਾ ਨੂੰ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ, ਪਰ ਉੱਚ ਅਸਾਮੀਆਂ 'ਚ ਭਰਤੀ ਨਾ ਹੋਣਾ ਕਾਮਿਆਂ ਦੀ ਘਾਟ ਨਹੀਂ ਦਰਸਾ ਰਿਹਾ। ਦੇਖਦੇ ਹਾਂ ਇਸ ਬਾਰੇ ਇੱਕ ਖਾਸ ਰਿਪੋਰਟ। ਇੱਕ ਨਵੀਂ ਰਿਪੋਰਟ ਇਸ ਵਿਚਾਰ ਤੇ ਸ਼ੱਕ ਪੈਦਾ ਕਰ ਰਹੀ ਹੈ ਕਿ ਕੈਨੇਡਾ ਇੱਕ ਵਿਆਪਕ ਲੇਬਰ ਦੀ ਘਾਟ ਦਾ ਸਾਹਮਣਾ ਕਰ ਰਿਹਾ। ਹਾਲਾਂਕਿ ਕੁਝ ਅਰਥਸ਼ਾਸਤਰੀ ਦਲੀਲਾਂ ਮਜ਼ਬੂਤ ਨੇ ਕਿ ਉੱਚ ਨੌਕਰੀਆਂ ਦੀਆਂ ਅਸਾਮੀਆਂ ਹਾਲਾਂਕਿ ਵਰਕਰਾਂ ਦੀ ਘਾਟ ਕਾਰਨ ਖਾਲੀ ਨਹੀਂ ਹਨ। ਸਟੈਟਿਕਸ ਕੈਨੇਡਾ ਦੇ ਮਾਹਿਰ ਨੇ ਪਾਇਆ ਹੈ ਕਿ
ਹਾਈ ਕਲਾਸ ਨੌਕਰੀਆਂ ਦੀ ਲੋੜ ਅਤੇ ਨੌਕਰੀਆਂ ਵਿੱਚ ਮਜ਼ਦੂਰਾਂ ਦੀ ਘਾਟ ਨਹੀਂ ਹੈ। ਹੋਰ ਕਾਰਨਾਂ ਅਤੇ ਸੁਝਾਅ ਵੀ ਇਸ ਬਾਰੇ ਦਿੱਤੇ ਗਏ ਨੇ। ਉਹਨਾਂ ਆਖਿਆ ਕਿ ਜਿੱਥੇ ਸਕਿੱਲ ਦੇ ਨਾਲ ਪੇ ਮੇਲ ਨਹੀਂ ਖਾਂਦੀ ਉੱਥੇ ਅਹੁਦੇ ਜ਼ਰੂਰ ਖਾਲੀ ਨੇ। ਕੋਵਿਡ-19 ਮਹਾਮਾਰੀ ਦੇ ਬਾਅਦ ਮਜ਼ਦੂਰਾਂ ਦੀ ਘਾਟ ਨੇ ਕੋਸਟ ਟੂ ਕੋਸਟ ਤੱਕ ਸੁਰੱਖਿਆ ਬਟੋਰ ਕੇ ਰੱਖੀਆਂ, ਕਿਉਂਕਿ ਕਾਰੋਬਾਰਾਂ ਨੇ ਪਹਿਲਾਂ ਨਾਲੋਂ ਵਧੇਰੇ ਨੌਕਰੀਆਂ ਦੇ ਖੁੱਲ੍ਹਣ ਦਾ ਇਸ਼ਤਿਹਾਰ ਦਿੱਤਾ। ਪਿਛਲੇ ਸਾਲ ਇੱਕ ਬਿੰਦੂ ਤੇ ਨੌਕਰੀ ਦੀਆਂ ਅਸਾਮੀਆਂ 10 ਲੱਖ ਤੋਂ ਵੱਧ ਗਈਆਂ ਸਨ। ਦੇਸ਼ ਵਿਆਪੀ ਮਜ਼ਦੂਰਾਂ ਦੀ ਘਾਟ ਨੇ ਸਰਕਾਰਾਂ ਤੇ ਦਬਾਅ ਪਾਇਆ ਕਿ ਉਹ ਕਾਰੋਬਾਰਾਂ ਨੂੰ ਕੰਮ ਲੱਭਣ ਵਿੱਚ ਮਦਦ ਕਰਨ, ਜਿਸ ਕਾਰਨ ਕੈਨੇਡਾ ਨੇ ਇਮੀਗ੍ਰੇਸ਼ਨ ਟੀਚਿਆਂ ਨੂੰ ਵਧਾਇਆ ਹੈ। ਪਰ ਇਸ ਹਫ਼ਤੇ ਪਬਲਿਸ਼ ਕੀਤੀ ਗਈ ਰਿਪੋਰਟ ਬੇਰੁਜ਼ਗਾਰੀ ਤੇ ਨੌਕਰੀਆਂ ਦੀਆਂ ਅਸਾਮੀਆਂ ਦੀ ਸਿੱਖਿਆ ਦੇ ਪੱਧਰ ਦੁਆਰਾ ਤੁਲਨਾ ਕਰਦੀ ਹੈ ਤੇ ਲੇਬਰ ਮਾਰਕੀਟ ਦੀ ਇੱਕ ਹੋਰ ਸੰਖੇਪ ਤਸਵੀਰ ਨੂੰ ਬਿਆਨ ਕਰਦੀ ਹੈ। ਚੀਜ਼ਾਂ ਇਸ ਗੱਲ 'ਤੇ ਨਿਰਭਰ ਕਰਦੀਆਂ ਨੇ ਕਿ ਕੀ ਤੁਸੀਂ ਉਹਨਾਂ ਅਸਾਮੀਆਂ ਨੂੰ ਦੇਖਦੇ ਹੋ ਜਿਨ੍ਹਾਂ ਨੂੰ ਉੱਚ ਪੱਧਰੀ ਸਿੱਖਿਆ ਦੀ ਲੋੜ ਹੁੰਦੀ ਹੈ, ਦੂਜੇ ਪਾਸੇ ਉਹ ਜਿਨ੍ਹਾਂ ਲਈ ਹਾਈ ਸਕੂਲ ਡਿਪਲੋਮਾ ਤੇ ਇਸ ਤੋਂ ਘੱਟ ਦੀ ਲੋੜ ਹੁੰਦੀ ਹੈ। ਰਿਪੋਰਟ ਜਿਸ ਨੇ 2016 ਤੇ 2022 ਦੇ ਵਿਚਕਾਰ ਲੇਬਰ ਡਾਟਾ ਨੂੰ ਦੇਖਦਿਆਂ ਬੈਚਲਰ ਡਿਗਰੀ ਜਾਂ ਉੱਚ ਸਿੱਖਿਆ ਦੀ ਲੋੜ ਵਾਲੀਆਂ ਨੌਕਰੀਆਂ ਲਈ ਪਾਇਆ ਗਿਆ ਕਿ ਉਹਨਾਂ ਨੂੰ ਭਰਨ ਵਾਸਤੇ ਹਮੇਸ਼ਾ ਘੱਟ ਨੌਕਰੀਆਂ ਉਪਲਬਧ ਰਹੀਆਂ। ਉਦਾਹਰਨ ਦੇ ਤੌਰ ਤੇ 2022 ਦੀ ਚੌਥੀ ਤਿਮਾਹੀ 'ਚ 1,13,000 ਅਸਾਮੀਆਂ ਖਾਲੀ ਸਨ ਅਤੇ ਉਹਨਾਂ ਨੂੰ ਭਰਨ ਦੇ ਲਈ 2,27,000 ਵਿਅਕਤੀਆਂ ਦੇ ਵੱਲੋਂ ਅਪਲਾਈ ਕੀਤਾ ਗਿਆ ਜੋ ਕਿ ਉਸ ਸਮੇਂ ਮੌਜੂਦ ਸਨ। ਪਰ ਉਹਨਾਂ ਅਹੁਦਿਆਂ ਲਈ ਜਿਨ੍ਹਾਂ ਲਈ ਹਾਈ ਸਕੂਲ ਡਿਪਲੋਮਾ ਜਾਂ ਇਸ ਤੋਂ ਘੱਟ ਦੀ ਲੋੜ ਸੀ, ਕਰਮਚਾਰੀਆਂ ਦੀ ਘਾਟ ਸਿਰਫ 2021 ਦੀ ਤੀਜੀ ਤਿਮਾਹੀ ਦੇ ਵਿੱਚ ਸ਼ੁਰੂ ਹੋਈ। ਪੋਸਟ ਸੈਕੰਡਰੀ ਸਿੱਖਿਆ ਦੀ ਲੋੜ ਵਾਲੀਆਂ ਖਾਲੀ ਅਸਾਮੀਆਂ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਰੁਜ਼ਗਾਰਦਾਤਾਵਾਂ ਲਈ ਰਿਪੋਰਟ ਕਹਿੰਦੀ ਹੈ ਕਿ ਉਹਨਾਂ ਦੀਆਂ ਨੌਕਰੀਆਂ ਦੀਆਂ ਚੁਣੌਤੀਆਂ ਉਹਨਾਂ ਯੋਗਤਾਵਾਂ ਦੇ ਨਾਲ ਉਪਲਬਧ ਕਰਮਚਾਰੀਆਂ ਦੀ ਘਾਟ ਕਾਰਨ ਨਹੀਂ ਹੋ ਸਕਦੀਆਂ। ਇੱਕ ਹੋਰ ਕਾਰਨ ਇਹ ਹੋ ਸਕਦਾ ਹੈ ਕਿ ਰੁਜ਼ਗਾਰਦਾਤਾ ਵੇਜਸ ਦੀ ਪੇਸ਼ਕਸ਼ ਨਹੀਂ ਕਰ ਰਹੇ ਜੋ ਨੌਕਰੀ ਲੱਭਣ ਵਾਲਿਆਂ ਦੀ ਉਮੀਦ ਦੇ ਬਰਾਬਰ ਹੋਣ। ਰਿਪੋਰਟ ਵਿੱਚ ਸਿੱਖਿਆ ਦੇ ਪੱਧਰ ਵਾਲੇ ਕਰਮਚਾਰੀਆਂ ਦੀ ਭਰਤੀ ਕਰਨ ਦੀ ਕੋਸ਼ਿਸ਼ ਕਰਨ ਵਾਲੀਆਂ ਫਰਮਾਂ ਨੂੰ ਨੌਕਰੀ ਤੇ ਰੱਖਣ ਲਈ ਚੁਣੌਤੀਆਂ ਤੇ ਵੀ ਸ਼ੱਕ ਹੈ। ਉਧਰ ਫੈਡਰਲ ਸਰਕਾਰ ਨੇ ਮਜ਼ਦੂਰਾਂ ਦੀ ਘਾਟ ਬਾਰੇ ਖਤਰੇ ਦੀ ਘੰਟੀ ਉਠਾਉਣ ਵਾਲੇ ਕਾਰੋਬਾਰੀ ਸਮੂਹਾਂ ਲਈ ਗੱਲਬਾਤ ਦਾ ਰਸਤਾ ਜਾਰੀ ਰੱਖਿਆ। ਫਾਲ ਵਿੱਚ ਓਟਵਾ 'ਚ ਨਵੇਂ ਇਮੀਗ੍ਰੇਸ਼ਨ ਟੀਚਿਆਂ ਦਾ ਐਲਾਨ ਕੀਤਾ ਗਿਆ ਜਿਸ ਵਿੱਚ 2025 ਤੱਕ ਸਾਲਾਨਾ 5 ਲੱਖ ਪ੍ਰਵਾਸੀਆਂ ਦਾ ਸਵਾਗਤ ਕਰਨ ਦੀ ਗੱਲਬਾਤ ਆਖੀ ਗਈ। ਇਮੀਗ੍ਰੇਸ਼ਨ ਮਿਨਿਸਟਰ ਸ਼ੌਨ ਫਰੇਜ਼ਰ ਨੇ ਨਵੀਂ ਯੋਜਨਾ ਨੂੰ ਦੇਸ਼ ਦੀਆਂ ਮਜ਼ਦੂਰੀ ਦੀਆਂ ਸਮੱਸਿਆਵਾਂ ਦਾ ਹੱਲ ਦੱਸਿਆ। ਉਹਨਾਂ ਆਖਿਆ ਕਿ ਕੈਨੇਡਾ ਵਿੱਚ ਕਾਰੋਬਾਰਾਂ ਦੀ ਵਿੱਚ ਖਾਲੀ ਪਈਆਂ ਅਸਾਮੀਆਂ ਨੂੰ ਭਰਨ ਦੇ ਲਈ ਸਰਕਾਰ ਵਚਨਬੱਧ ਹੈ ਤੇ ਇਸ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਫੈਡਰੇਸ਼ਨ ਆਫ ਕੈਨੇਡੀਅਨ ਮਿਊਨਿਸਪੈਲਿਟੀਜ਼ ਦੇ ਮੰਚ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਉਹਨਾਂ ਦੀ ਸਰਕਾਰ ਵੱਲੋਂ ਸਭ ਨਾਲ ਮਿਲ ਕੇ ਕੰਮ ਕੀਤਾ ਗਿਆ, ਜਦਕਿ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਬ ਕੈਨੇਡਾ ਨੂੰ ਨੀਵਾਂ ਦਿਖਾਉਣ ਤੇ ਲੱਗੇ ਹੋਏ ਨੇ, ਜਿਨ੍ਹਾਂ ਦਾਅਵਾ ਕੀਤਾ ਕਿ ਕੰਜ਼ਰਵੇਟਿਵਾਂ ਕੋਲ ਸਰਕਾਰ ਦੇ ਪ੍ਰੋਗਰਾਮਾਂ ਤੇ ਕੱਟ ਲਗਾਉਣ ਤੋਂ ਇਲਾਵਾ ਕੋਈ ਪਲਾਨ ਨਹੀਂ ਹੈ। ਜਿਨ੍ਹਾਂ ਕਿਹਾ ਕਿ ਲੋਕਾਂ ਨੇ ਚੂਜ਼ ਕਰਨਾ ਹੈ ਕਿ ਉਹ ਕਿਸ ਦਿਸ਼ਾ ਦੇ ਵਿੱਚ ਜਾਣਾ ਚਾਹੁੰਦੇ ਨੇ। Coming out of the pandemic, our economy has had an extraordinary recovery, with job numbers staying strong for nearly 2 years now. The pandemic also laid bare a lot of issues, and these are things that our government and a lot of you have been working really hard to address, with real progress being made. Pierre Poilievre spends his time talking down Canada and pushing his brokenist perspective. But that's an awfully pessimistic and defeated way to look at the world and the work our communities have done to stay strong and rebuild. His only plan seems to be cutting programs and cutting investments. But as leaders, we face a lot of difficult choices every day. And as each of you knows, to lead is to choose. Well, let us choose to take action, to put NIMBYism aside and say yes to new opportunities. Let's choose to build housing that will welcome in new people and new energy and new growth for our communities. Let's choose to keep people at the center of everything we do. Let's choose to build a Canada that works for all Canadians. Merci beaucoup tout le monde. Thank you, sir. La crise du logement a placé une génération de Canadiens, particulièrement les milléniaux, face à une situation où ils pensent maintenant qu'ils ne pourront peut-être jamais s'acheter une maison ou élever leur famille, ce qui était beaucoup plus facile pour leurs parents et leurs grands-parents. C'est à ça qu'on devrait penser quand on considère des investissements à long terme.
à la responsabilité que chaque génération porte de bâtir pour la prochaine génération. ਸਿਹਤ ਵਕੀਲਾਂ ਦਾ ਕਹਿਣਾ ਹੈ ਕਿ ਸੂਬੇ ਨੂੰ ਸਿਗਰਟਨੋਸ਼ੀ ਨੂੰ ਘਟਾਉਣ ਲਈ ਵੱਡੀਆਂ ਰਿਆਇਤਾਂ ਲਈ ਇੱਕ ਵਾਰ ਦੇ ਮੌਕੇ ਦਾ ਲਾਭ ਲੈਣਾ ਚਾਹੀਦਾ ਹੈ। ਇਸ ਲਈ 6 ਸੂਬਿਆਂ ਜਿਨ੍ਹਾਂ 'ਚ ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ, ਨਿਊ ਬ੍ਰੰਸਵਿਕ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਦੀ ਤਰਫੋਂ ਕੰਮ ਕਰਨ ਵਾਲੀਆਂ ਕਾਨੂੰਨੀ ਫਰਮਾਂ ਦੇ ਇੱਕ ਸੰਘ ਦੁਆਰਾ ਗੱਲਬਾਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਨਿਊ ਬ੍ਰੰਸਵਿਕ ਵੱਲੋਂ ਕੰਪਨੀਆਂ ਨਾਲ ਸਮਝੌਤਾ ਗੱਲਬਾਤ 'ਚ ਸਖਤ ਰੁਖ ਅਪਣਾਉਣ ਦੀ ਅਪੀਲ ਕੀਤੀ ਗਈ ਹੈ। ਪ੍ਰੋਵਿੰਸਾਂ ਦੁਆਰਾ ਸਿਹਤ ਸੰਭਾਲ ਦੇ ਖਰਚਿਆਂ ਦੀ ਭਰਪਾਈ ਲਈ ਮੁਕੱਦਮਾ ਕੀਤੇ ਜਾਣ ਦੇ ਸਾਲਾਂ ਬਾਅਦ 3 ਰਾਸ਼ਟਰੀ ਸਿਹਤ ਸੰਸਥਾਵਾਂ ਚਾਹੁੰਦੀਆਂ ਨੇ ਕਿ ਕੈਨੇਡਾ ਦੇ ਪ੍ਰੀਮੀਅਰਸ ਵੱਡੀਆਂ ਤੰਬਾਕੂ ਕੰਪਨੀਆਂ ਨਾਲ ਸਮਝੌਤਾ ਗੱਲਬਾਤ ਦੌਰਾਨ ਤੰਬਾਕੂਨੋਸ਼ੀ ਨੂੰ ਘਟਾਉਣ ਲਈ ਪਹਿਲਕਦਮੀ ਤੇ ਜ਼ੋਰ ਦੇਣ। ਇੱਕ ਖੁੱਲ੍ਹੇ ਪੱਤਰ 'ਚ ਕੈਨੇਡੀਅਨ ਕੈਂਸਰ ਸੁਸਾਇਟੀ, ਕੈਨੇਡੀਅਨ ਲੰਗ ਐਸੋਸੀਏਸ਼ਨ ਤੇ ਹਾਰਟ ਅਟੈਕ ਸਟ੍ਰੋਕ ਫਾਊਂਡੇਸ਼ਨ ਦਾ ਕਹਿਣਾ ਹੈ ਕਿ ਸਰਕਾਰਾਂ ਨੂੰ $500 ਬਿਲੀਅਨ ਦੇ ਸਮੂਹਿਕ ਹਰਜ਼ਾਨੇ ਦੀ ਮੰਗ ਕਰਨ ਵਾਲੇ ਪ੍ਰੋਵਿੰਸਾਂ ਦੇ ਮੁਕੱਦਮਿਆਂ ਦੇ ਹਿੱਸੇ ਵਜੋਂ 4 ਸਾਲ ਪਹਿਲਾਂ ਸ਼ੁਰੂ ਹੋਈ ਗੱਲਬਾਤ 'ਚ ਤੰਬਾਕੂ ਦੀ ਵਰਤੋਂ ਨੂੰ ਪ੍ਰਮੁੱਖ ਤਰਜੀਹ ਦੇਣੀ ਚਾਹੀਦੀ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਤੰਬਾਕੂ ਦੇ ਨੁਕਸਾਨ ਬਾਰੇ ਜਾਗਰੂਕਤਾ ਮੁਹਿੰਮ ਚਲਾ ਰਹੀ ਹੈ। ਦਾ ਕਹਿਣਾ ਹੈ ਕਿ ਤੰਬਾਕੂ ਬਿਮਾਰੀ ਤੇ ਮੌਤਾਂ ਵਿੱਚ ਇੱਕ ਵਿਨਾਸ਼ਕਾਰੀ ਟੋਲ ਦਾ ਕੰਮ ਬਣਦੇ ਨੇ, ਇੱਕ ਅਜਿਹਾ ਟੋਲ ਜੋ ਸਿਹਤ ਸੰਭਾਲ ਪ੍ਰਣਾਲੀ 'ਚ ਚੱਲ ਰਹੇ ਸੰਕਟ ਵਿੱਚ ਯੋਗਦਾਨ ਪਾ ਰਿਹਾ ਹੈ। ਸਾਰੇ 10 ਸੂਬਿਆਂ ਦੁਆਰਾ ਮੁਕੱਦਮੇ 'ਚ BC ਨੇ ਪਹਿਲੀ ਵਾਰ 1998 'ਚ ਫਾਈਲ ਕੀਤੇ ਸੀ। ਸਿਹਤ ਸੰਸਥਾਵਾਂ ਦਾ ਕਹਿਣਾ ਹੈ ਕਿ 10% ਪੈਸਾ ਜੋ ਸਿਗਰਟਨੋਸ਼ੀ ਨੂੰ ਘਟਾਉਣ ਤੇ ਸੈਟਲਮੈਂਟ ਦੇ ਜ਼ਰੀਏ ਆਉਂਦਾ ਉਹ ਘੱਟੋ ਘੱਟ 10% ਦੀ ਲੌਂਗ ਟਰਮ ਫੰਡਿੰਗ ਵੱਲ ਜਾਣਾ ਚਾਹੀਦਾ ਹੈ। ਪੱਤਰ ਜਾਰੀ ਹੋਣ ਤੋਂ ਪਹਿਲਾਂ BC ਦੇ ਅਟਾਰਨੀ ਜਨਰਲ ਵਿਭਾਗ ਨੇ ਕਿਹਾ ਕਿ ਉਹ ਕਿਸੇ ਸਮਝੌਤੇ ਤੋਂ ਬਾਅਦ ਤੰਬਾਕੂ ਦੀ ਵਰਤੋਂ ਨੂੰ ਘਟਾਉਣ ਲਈ ਪ੍ਰੋਵਿੰਸ ਦੇ ਉਪਾਅ ਸ਼ੁਰੂ ਕਰਨ ਲਈ ਕਿਸੇ ਯੋਜਨਾ ਤੇ ਟਿੱਪਣੀ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ 2019 'ਚ ਤੰਬਾਕੂ ਕੰਪਨੀਆਂ ਦੁਆਰਾ ਕਰਜ਼ਦਾਰ ਸੁਰੱਖਿਆ ਲਈ ਦਾਇਰ ਕੀਤੇ ਜਾਣ ਤੋਂ ਬਾਅਦ ਅਦਾਲਤ ਦੁਆਰਾ ਦਿੱਤੇ ਵਿਚੋਲਗੀ ਦੇ ਕਾਰਨ ਕੌਨਫੀਡੈਂਸ਼ੀਅਲ ਜ਼ਿੰਮੇਵਾਰ ਰੱਖਣ ਦਾ ਹਵਾਲਾ ਦਿੰਦਾ ਹੈ। ਇੰਪੀਰੀਅਲ ਟੋਬੈਕੋ ਕੈਨੇਡਾ ਲਿਮਟਿਡ ਦੇ ਬੁਲਾਰੇ ਨੇ ਤੰਬਾਕੂ ਦੀ ਵਰਤੋਂ ਨੂੰ ਘਟਾਉਣ ਲਈ ਕਿਸੇ ਸੰਭਾਵੀ ਪਹਿਲਕਦਮੀ ਬਾਰੇ ਸੰਪਰਕ ਕੀਤਾ ਤਾਂ ਉਹਨਾਂ ਕਿਹਾ ਕਿ ਉਹ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਮਝੌਤੇ ਦੀ ਗੱਲ ਚੱਲ ਰਹੀ ਹੈ। ਇੱਕ ਵਕੀਲ ਤੇ ਸੀਨੀਅਰ ਮਾਹਿਰ ਨੇ ਕਿਹਾ ਕਿ ਤੰਬਾਕੂ ਦੀ ਵਰਤੋਂ ਨਾਲ ਫੇਫੜਿਆਂ, ਗਲੇ ਦੇ ਕੈਂਸਰ ਸਮੇਤ ਹੋਰ ਕਈ ਬਿਮਾਰੀਆਂ ਜਿਨ੍ਹਾਂ 'ਚ 16 ਕਿਸਮ ਦੇ ਕੈਂਸਰ ਜੁੜਦੇ ਨੇ। ਦਰਅਸਲ ਸਿਹਤ ਸੰਸਥਾਵਾਂ ਬੰਦ ਕਮਰਾ ਗੱਲਬਾਤ ਤੋਂ ਬਾਹਰ ਹੋ ਗਈਆਂ ਨੇ, ਜਿੱਥੇ ਸਾਰੇ ਸੂਬਿਆਂ ਦੀਆਂ ਸਰਕਾਰਾਂ 1998 ਵਿੱਚ ਤੰਬਾਕੂ ਕੰਪਨੀਆਂ ਨਾਲ ਇੱਕ ਬਰਾਬਰ ਸਮਝੌਤੇ 'ਚ ਸ਼ਾਮਲ ਸਨ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਸੁਤੰਤਰ ਅਮਰੀਕਾ ਫਾਊਂਡੇਸ਼ਨ ਨੂੰ ਤੰਬਾਕੂ ਉਦਯੋਗ ਨੂੰ ਨਿਯੰਤਰਿਤ ਕਰਨ ਦੇ ਲਈ ਫੰਡ ਦਿੱਤਾ ਗਿਆ ਸੀ, ਜਿਸ ਨੂੰ ਪਿਛਲੇ ਗੁਪਤ ਦਸਤਾਵੇਜ਼ ਦੇ 40 ਪੰਨਿਆਂ ਦਾ ਖੁਲਾਸਾ ਕਰਨ ਦੇ ਲਈ ਮਜਬੂਰ ਕੀਤਾ ਗਿਆ। ਫਿਜ਼ੀਸ਼ੀਅਨ ਫਾਰ ਏ ਸਮੋਕ ਫ੍ਰੀ ਕੈਨੇਡਾ ਦੀ ਕਾਰਜਕਾਰੀ ਨਿਰਦੇਸ਼ਕ ਨੇ ਕਿਹਾ ਕਿ ਕੈਨੇਡੀਅਨ ਅਧਿਕਾਰ ਖੇਤਰਾਂ ਨੂੰ ਕਿਸੇ ਉਪਾਅ ਪੇਸ਼ ਕਰਨੇ ਚਾਹੀਦੇ ਨੇ ਜੋ ਤੰਬਾਕੂ ਕੰਪਨੀਆਂ ਨੂੰ ਰਵਾਇਤੀ ਪ੍ਰੋਗਰਾਮਾਂ ਤੇ ਬਿੱਲ ਲਿਆਉਣ ਦੀ ਬਜਾਏ ਉਹਨਾਂ ਦੇ ਕਾਰੋਬਾਰਾਂ ਨੂੰ ਬੰਦ ਕਰਨ ਲਈ ਮਜਬੂਰ ਕਰਨ। ਉਹਨਾਂ ਨਿਊਜ਼ੀਲੈਂਡ ਵੱਲ ਇਸ਼ਾਰਾ ਕੀਤਾ ਹੈ ਕਿ ਜਿਸ ਨੇ 1 ਜਨਵਰੀ 2009 ਨੂੰ ਜਾਂ ਉਸ ਤੋਂ ਬਾਅਦ ਪੈਦਾ ਹੋਏ ਕਿਸੇ ਵੀ ਵਿਅਕਤੀ ਨੂੰ ਤੰਬਾਕੂ ਉਤਪਾਦਾਂ ਦੀ ਵਿਕਰੀ ਅਤੇ ਜੀਵਨ ਭਰ ਲਈ ਪਾਬੰਦੀ ਲਗਾਉਣ ਲਈ ਇੱਕ ਕਾਨੂੰਨ ਪਾਸ ਕੀਤਾ। ਕਲੌਡ ਨੇ ਕਿਹਾ ਕਿ ਸਾਨੂੰ ਅਸਲ ਵਿੱਚ ਇਸ ਉਦਯੋਗ ਨੂੰ ਅਯੋਗ ਕਰਨ ਦੀ ਲੋੜ ਹੈ। ਹਿੰਸਕ ਅਪਰਾਧਾਂ ਤੋਂ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਕਰਨ ਦੇ ਉਦੇਸ਼ ਨਾਲ ਇੱਕ ਪ੍ਰੋਗਰਾਮ ਦਾ ਵਿਸਤਾਰ ਕੀਤਾ ਜਾਵੇਗਾ। ਪ੍ਰੋਵਿੰਸ਼ੀਅਲ ਵੱਲੋਂ ਸੋਮਵਾਰ ਨੂੰ ਐਲਾਨ ਕੀਤਾ ਗਿਆ ਹੈ ਕਿ ਉਹ ਮਾਊਂਟ ਕਾਰਮਲ ਕਲੀਨਿਕ ਨੂੰ ਥੰਡਰਵਿੰਗ ਪ੍ਰੋਜੈਕਟ ਦੇ ਸਮਰਥਨ ਵਿੱਚ $2 ਲੱਖ ਦੀ ਫੰਡਿੰਗ ਕਰੇਗਾ, ਜੋ ਅਪਰਾਧਾਂ ਦੁਆਰਾ ਪ੍ਰਭਾਵਿਤ ਲੋਕਾਂ ਦੀ ਕਮਿਊਨਿਟੀ ਦੀ ਸਹਾਇਤਾ ਦਾ ਤਾਲਮੇਲ ਕਰਦਾ ਹੈ। ਨਿਆਂ ਮੰਤਰੀ ਕੈਲਵਿਨ ਨੇ ਕਿਹਾ ਕਿ ਨਿਆਂ ਪ੍ਰਣਾਲੀ ਦੇ ਸੰਪਰਕ ਵਿੱਚ ਆਉਣ ਵਾਲੀਆਂ ਔਰਤਾਂ ਦੇ ਸਮਰਥਨ 'ਚ ਪ੍ਰੋਗਰਾਮ ਲਈ $1 ਹੋਰ ਉਪਲਬਧ ਕਰਵਾਏ ਜਾਣਗੇ। ਮਾਊਂਟ ਕਾਰਮਲ ਹੁਣ ਪ੍ਰੋਗਰਾਮ ਸੰਚਾਲਨ ਕਰੇਗਾ ਜੋ ਕਿ ਪਹਿਲਾਂ ਨਿਆਂ ਵਿਭਾਗ ਦੇ ਦਾਇਰੇ ਵਿੱਚ ਆਉਂਦਾ ਸੀ। ਗੋਟਜ਼ੇਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਕਮਿਊਨਿਟੀ ਮੋਬਿਲਾਈਜੇਸ਼ਨ ਨੂੰ ਹੱਲ ਕਰਨ ਅਤੇ ਸਥਿਰ ਕਰਨ ਲਈ ਲੋੜੀਂਦੇ ਸਮਰਥਨ ਲਈ ਜ਼ੋਖਮ ਵਾਲੇ ਵਿਅਕਤੀਆਂ ਨੂੰ ਜੋੜਨ ਲਈ ਕੰਮ ਕਰਦੀ ਹੈ। ਥੰਡਰਵਿੰਗ ਨੇ ਕਈ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਵਿਅਕਤੀਆਂ ਤੇ ਪਰਿਵਾਰਾਂ ਦਾ ਸਮਰਥਨ ਕਰਨ ਵਿੱਚ ਮਹੱਤਵਪੂਰਨ ਨਤੀਜੇ ਪ੍ਰਦਰਸ਼ਿਤ ਕੀਤੇ ਨੇ ਤੇ ਮੈਨੀਟੋਬਾ ਸਰਕਾਰ ਮਾਊਂਟ ਕਾਰਮਲ ਕਲੀਨਿਕ ਨੂੰ ਇਸ ਮਹੱਤਵਪੂਰਨ ਪ੍ਰੋਜੈਕਟ ਦਾ ਪ੍ਰਬੰਧਨ ਕਰਨ ਦੇ ਯੋਗ ਬਣਾਉਣ ਲਈ ਖੁਸ਼ ਹੈ। ਕਲੀਨਿਕ ਪ੍ਰਾਇਮਰੀ ਸਿਹਤ ਅਤੇ ਸਮਾਜਿਕ ਸੇਵਾਵਾਂ, ਆਦੀਵਾਸੀ ਬਜ਼ੁਰਗਾਂ ਨਾਲ ਸੰਪਰਕ ਤੇ ਸਹਿਯੋਗੀ ਪਹੁੰਚ ਨੂੰ ਪੂਰਾ ਕਰਨ ਦਾ ਸਮਰਥਨ ਕਰਦਾ ਹੈ। ਬੇਸ਼ੱਕ ਰੂਸ ਅਤੇ ਯੂਕਰੇਨ ਯੁੱਧ ਦਰਮਿਆਨ ਹਾਲਾਤ ਸੁਖਾਵੇਂ ਨਹੀਂ ਨੇ, ਪਰ ਇਸ ਦੇ ਬਾਵਜੂਦ ਯੂਕਰੇਨ ਦੀ ਅੰਡਰ-19 ਟੀਮ ਵੱਲੋਂ ਕੋਚ ਵਾਸਿਲ ਕਿਸਿਲ ਦੀ ਅਗਵਾਈ 'ਚ ਯੂਕਰੇਨੀ ਮਹਿਲਾ ਜੂਨੀਅਰ ਨੈਸ਼ਨਲ ਸੌਫਟਬਾਲ ਟੀਮ ਕੈਨੇਡਾ ਕੱਪ ਵਿੱਚ ਹਿੱਸਾ ਲੈਣ ਲਈ ਸਰੀ ਪੁੱਜਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਨ੍ਹਾਂ ਕੈਨੇਡਾ ਕੱਪ 'ਚ ਹਿੱਸਾ ਲੈਣ ਲਈ ਅਰਜ਼ੀ ਦਿੱਤੀ ਸੀ, ਜਿਸ ਨੂੰ ਕੈਨੇਡਾ ਕੱਪ ਦੇ ਬੋਰਡ ਆਫ ਡਾਇਰੈਕਟਰਸ ਵੱਲੋਂ ਮਨਜ਼ੂਰ ਕਰ ਲਿਆ ਗਿਆ ਹੈ।
ਪਰ ਇਸ ਟੂਰਨਾਮੈਂਟ ਵਿੱਚ ਰਿਸੋਰਸਿਸ ਜਟਾਉਣਾ ਮੁਸ਼ਕਿਲ ਹੈ। ਇਸ ਕਾਰਨ ਪ੍ਰਬੰਧਕਾਂ ਵੱਲੋਂ BC ਐਮੇਚਿਓਰ ਸਪੋਰਟ ਅਤੇ ਗੋ ਫੰਡ ਮੀ ਉੱਤੇ ਫੰਡ ਰੇਜ਼ ਕੀਤਾ ਜਾ ਰਿਹਾ ਤਾਂ ਜੋ ਯੂਕਰੇਨ ਦੀ ਟੀਮ 7 ਤੋਂ 16 ਜੁਲਾਈ ਤੱਕ ਹੋਣ ਵਾਲੇ ਇਸ ਟੂਰਨਾਮੈਂਟ ਦਾ ਹਿੱਸਾ ਬਣ ਸਕੇ। ਪ੍ਰਬੰਧਕਾਂ ਵਿੱਚੋਂ ਲੌਰਾ ਬੈਲੈਂਸ ਅਤੇ ਐਡਮ ਫੋਰਸਿਥ ਅਨੁਸਾਰ ਟੀਮ ਸਹੀ ਸਮੇਂ ਫਲਾਈਟ ਲੈ ਕੇ ਕੈਨੇਡਾ ਪੁੱਜਣਾ ਜ਼ਰੂਰੀ ਹੈ ਤੇ ਹੋਰ ਫੈਸਿਲਿਟੀਜ਼ ਦੀ ਵੀ ਲੋੜ ਪਏਗੀ। ਪਰ ਇਹਨਾਂ ਹਾਲਾਤਾਂ 'ਚ ਵੀ ਟੀਮ ਟੂਰਨਾਮੈਂਟ ਦਾ ਹਿੱਸਾ ਬਣਨ ਦੇ ਲਈ ਉਤਸ਼ਾਹਿਤ ਹੈ ਅਤੇ ਯੂਕਰੇਨ ਦੀ ਨੁਮਾਇੰਦਗੀ ਕਰਨਾ ਚਾਹੁੰਦੀ ਹੈ। ਇਸ ਟੀਚੇ ਨੂੰ ਪੂਰਾ ਕਰਨ ਲਈ ਫੰਡ ਰੇਜ਼ ਕੀਤਾ ਜਾ ਰਿਹਾ ਜਿਸ ਲਈ ਸਭ ਦੀ ਸਹਾਇਤਾ ਮੰਗੀ ਗਈ ਹੈ। As the coach of Ukrainian junior national softball team, it's sometimes hard to watch these young women go out onto the field of play and bravely compete despite the fact that in many cases their fathers, mothers, grandfathers, brothers and sisters and a lot of friends are on the front lines fighting for the freedom of our country. But we must continue to provide opportunities for our young people and our athletes to represent the flag of Ukraine. I hope that we get the opportunity to come to Surrey and play to represent our country. The unjust invasion of our Ukraine will not break the spirit of our young people. This season, Ukraine has a dream to play softball at Canada Cup. We invite Ukrainian diaspora and all Ukrainians to the city of Surrey to cheer and support Ukraine junior national team. ਬ੍ਰੈਂਪਟਨ ਟ੍ਰਾਂਜ਼ਿਟ ਪੂਰੀ ਤਰ੍ਹਾਂ ਇਲੈਕਟ੍ਰੀਫਾਈਡ ਫਲੀਟ ਦੇ ਨਾਲ ਕੈਨੇਡਾ ਦਾ ਪਹਿਲਾ ਸ਼ਹਿਰ ਬਣਨ ਦੀ ਤਿਆਰੀ ਕਰ ਰਿਹਾ ਹੈ। ਇਸ ਕੰਮ ਦੇ ਲਈ ਫੈਡਰਲ ਸਰਕਾਰ ਵੱਲੋਂ ਸ਼ਹਿਰ ਨੂੰ $1.1 ਮਿਲੀਅਨ ਦਿੱਤੇ ਜਾ ਰਹੇ ਨੇ ਤਾਂ ਜੋ ਬ੍ਰੈਂਪਟਨ ਵਿੱਚ ਪਬਲਿਕ ਟ੍ਰਾਂਜ਼ਿਟ ਜ਼ੀਰੋ ਐਮਿਸ਼ਨ ਹੋਵੇ। ਬ੍ਰੈਂਪਟਨ ਵਿੱਚ ਜ਼ੀਰੋ ਐਮਿਸ਼ਨ ਬੱਸਾਂ ਦੇ ਨਾਲ 115 ਟਨ CO2 ਨਿਕਾਸੀ ਵਿੱਚ ਪ੍ਰਤੀ ਬੱਸ ਫਰਕ ਪਵੇਗਾ ਤੇ ਸਾਲ ਦੇ ਵਿੱਚ ਇਹ ਨੰਬਰ 53,000 ਟਨ ਹੋਏਗਾ ਜੋ ਕਿ ਬ੍ਰੈਂਪਟਨ ਸ਼ਹਿਰ ਦੀਆਂ ਸੜਕਾਂ ਤੋਂ 12,000 ਕਾਰਾਂ ਹਟਾਉਣ ਦੇ ਬਰਾਬਰ ਹੈ। ਕਾਬਲੇ ਗੌਰ ਹੈ ਕਿ ਬ੍ਰੈਂਪਟਨ ਵੱਲੋਂ ਪਿਛਲੇ ਸਾਲ ਅਪ੍ਰੈਲ ਦੇ ਵਿੱਚ 5 ਸਾਲਾਂ ਦੌਰਾਨ 450 ਜ਼ੀਰੋ ਐਮਿਸ਼ਨ ਵਾਲੀਆਂ ਬੱਸਾਂ ਖਰੀਦਣ ਦਾ ਐਲਾਨ ਕੀਤਾ ਗਿਆ ਸੀ ਜਿਸ ਤਹਿਤ ਇਲੈਕਟ੍ਰਿਕ ਬੱਸਾਂ ਦੀ ਗਿਣਤੀ ਵਧੀ ਹੈ ਤੇ ਮੇਅਰ ਇਸ ਨੂੰ ਲੈ ਕੇ ਉਤਸ਼ਾਹਿਤ ਦਿਖਾਈ ਦੇ ਰਹੇ ਨੇ। We're excited about the city's ongoing electrification of our transit fleet. And Heidi and Alex, we are determined to be the first city in Canada with a fully electrified transit fleet. And the reason this is so important to us is it's easy to have goals on climate change and how we're going to adapt, but it's another thing to actually implement those plans so that we honor our aspirations to be a green city. And because of the support and the partnership with the Government of Canada, we're making that progress. We're actually acting on our wishes to make sure we have a legacy of protecting our environment in the city of Brampton. And I want to commend our federal partners. Every time there's an environmental initiative in our city, they step up. You know, I look at the Susan Fennell Sportsplex, which is becoming a net zero facility. I look at the city's tree planting initiatives and our electrification initiatives. Always the first partner to say, we're in, we want to support this, is the Government of Canada. So thank you to our local MPs for being great partners on Brampton's ambitious goals to reduce greenhouse gas emissions by 80% in 2050. It's great to have such a strong partner. So a hand to our federal MPs. You know, when I think about this overall plan, and it wasn't too long ago that we had the former Environment Minister, or maybe Infrastructure Minister, Catherine McKenna here at this very spot. And I believe our friends from CUDA were there at that event talking about what this meant. And obviously today is a bit of the map outlining how we're putting this all together, this big plan for our city, understanding the significant role that the transit system plays in emissions. And I remember when Minister McKenna was here, we talked about our responsibility to the next generation. And that's what this is about. You know, we all have loved ones we care about in the city. You know, Meninder's kids go to the same school that my kids go. And when I drop them off in the morning, quite often I see Meninder there when he's not in Ottawa. And when I think of our environmental projects, that's what this is about. ਦੂਜੇ ਪਾਸੇ ਜੇਕਰ ਓਨਟਾਰੀਓ ਦੇ ਵਿੱਚ ਸਕਿਲਡ ਵਰਕਰਾਂ ਦੀ ਘਾਟ ਦੀ ਗੱਲਬਾਤ ਕਰੀਏ ਤਾਂ ਇਸ ਨੂੰ ਲੈ ਕੇ ਲਗਾਤਾਰ
ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ। ਸੂਬੇ ਦੇ ਲੇਬਰ ਮਿਨਿਸਟਰ ਨੇ ਸਪਸ਼ਟ ਰੂਪ ਦੇ ਵਿੱਚ ਆਖਿਆ ਕਿ ਸਕਿਲਡ ਲੇਬਰ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਆਖਿਆ ਕਿ ਸਰਕਾਰ ਵੱਲੋਂ ਉਲੀਕਿਆ ਸਕਿਲਡ ਪ੍ਰੋਗਰਾਮ ਵੀ ਨਵੀਂ ਵਰਕਫੋਰਸ ਪੈਦਾ ਕਰੇਗਾ। It's no secret that Ontario is facing a historic labour shortage. Here in London and southwestern Ontario, it's the number one thing we hear about when we meet with businesses and shops along Main Street. Each of these unfilled jobs is a missed opportunity for someone to earn a paycheck and build a better life for themselves and their family. Now, there's no one in Ontario who works harder for workers every day than our Premier, Doug Ford. When he asked me how we could help prepare people for better jobs and bigger paychecks and tackle the labour shortage that threatens to hold back our economy, it was clear we needed to invest more in job training that matches workers' interests and skills with the good jobs we know are available in their communities. This is how we're putting people in the driver's seat of their careers and their lives. And in just 2 years, I'm proud to say that we've invested more than $700 million in our government skills development fund, which has launched nearly 600 projects to date to help more than 500,000 people in Ontario take the next step in their careers. ਫਿਲਹਾਲ ਦੇ ਲਈ ਕੈਨੇਡਾ ਨਿਊਜ਼ ਦੇ ਵਿੱਚ ਇੰਨਾ ਹੀ। ਭਲਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ। ਧੰਨਵਾਦ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।